बिस्मिल्लाहिर्रहमानिर्रहीम। हिम्मत मोहब्बत ते खुशी दी अलामत मैं आ अज दी औरत। मेरा नाम है शहजादी गुलफाम ते मैं इस वक्त ट्रैफिक हेडक्वार्टर ADAG तैनात हाँ। मैं पाकिस्तान की पहली खातून हाँ जिन्हें यूनाइटेड नेशन दे विच पाकिस्तानी औरतों की नुमाइंदगी की और 7.5 साल मुख्तलिफ मिशन दे विच आके अपने मुल्क का नाम रोशन किया और खाली नाम रोशन नहीं किया बल्कि एक औरत अपने पाकिस्तान की औरत ने मनवाया कि साड़ी पाकिस्तान की औरत किसी भी मैदान मर्दों तो घट नहीं है। और अल्हम्दुलिल्लाह मैं पाकिस्तान का नाम रोशन किया, मेहनत की, दिन रात मेहनत करके अपने काम के जज्बे बरोकार लिया के दहाया कि मैं काम किया है। और अल्हम्दुलिल्लाह यूनाइटेड नेशन मेरा जो पहला पीसकीपिंग अवार्ड 2011 अल्हम्दुलिल्लाह पाकिस्तान के हिस्से आया। ये सिर्फ मेहनत न और जज्बे न और शौक न पैदा होता है। मेरा आज का छोटा जहा पैगाम अपनी औरत वास्ते है, प्लीज़ तालीम हासिल करो, हुनर सीखो, अपने अंदर एतमाद पैदा करो, क्योंकि जिस वक्त थोड़े अंदर तालीम होएगी, थोड़े कोई हुनर होएगा, थोड़े कोई कॉन्फिडेंस होएगा, एतमाद होएगा, तुम किसी भी मैदान मार नहीं खाओगे। जिहड़ा एतमाद है तुहानू किसी भी जगह पर तुहाडी कमर जमीन नाल लगन देगा। प्लीज़ अपने अंदर एक जज्बा, सब तो ज़्यादा जिहड़ा मेरा एक मैसेज, इंपॉर्टेंट मैसेज अपनी औरत लिए हुई है कि कभी भी किसी मुकाम पर अपने आप में किसी को कम कर नहीं सकता। साड़ी औरत हर काम कर सकती है और मेरा ये ईमान है कि जो थोड़े अंदर जज्बा, जोश और एक कुछ कर गुजर जो तक थोड़े अंदर एक जज्बा नहीं पैदा होगा तुम कामयाब नहीं होगे। पाकिस्तान जिंदाबाद। बहुत शुक्रिया। थैंक यू वेरी मच। हिम्मत मोहब्बत ते खुशी दी अलामत मैं हाँ अज दी औरत। मैं हाँ अगदस बेगी ते मैं मिनहाज यूनिवर्सिटी लाहौर मैस कम्युनिकेशन विच लैक्चरर। इस शोबे नाल वाबस्ता होए मैनू तकरीबन 3 साल तो ज़्यादा दा अरसा हो गया ते इस अरसे दे दौरान मैनू यह महसूस होंदा है कि तालीम दा शोबा औरतां लई काम करन लई बहुत चंगा शोबा है। इस तमाम अरसे दे दौरान मैनू एस सच कोई मसला फेस नहीं होया। बहुत छोटे छोटे मसाइल ने जो कि किसी नू भी फेस हो सकते हैं, लेकिन सिर्फ एक औरत होने की हैसियत नाल मैनू यह महसूस नहीं होया कि मेरे नाल किसी भी किस्म की कोई डिस्क्रिमिनेशन की जा रही है या मैनू कोई अपॉर्चुनिटी नहीं दी जा रही सिर्फ इसलिए कि मैं औरत हाँ। मैनू मेरे डिपार्टमेंट विच इक्वल अपॉर्चुनिटीज़ मिलदिया ने, जो मेरे साथी मेल मैंबरान मिलदिया ने उतनी ही चंगी अपॉर्चुनिटी मैनू भी दी जाती है। नाल ही मैं इस गल का खास तौर से जिक्र करना चाहवागी कि पहले यह होंगे सी कि थोड़ी जेंडर की बेसिस नाल थोड़े नाल पे जिहड़ी है या वेज गैप जिहड़ा है उनकी डिस्क्रिमिनेशन की जाती सी, लेकिन जदों का मैं इस शोबे काम किया है मैनू कम अज कम ये डिस्क्रिमिनेशन फेस नहीं करनी पई। बल्कि जदों मैं ज्वाइन किया सी ते मेरे नाल ही ज्वाइन करन वाले एक मेल मैंबर नू मेरे तो कंपैरेटिवली कम सैलरी मिली सी और मैं ये बड़े फखर नाल गल दसनी हाँ कि साडे मुल्क दे हालात या कम अज़ कम साडे इदारे दे हालात इहो जिहे ने कि सानू इस वजह तो तनख्वाह कम नहीं दी जाती है असी औरत हाँ। सानू बल्कि साडे टैलेंट दी बेसिस ते या साडे वर्क एक्सपीरियंस दी बेसिस ते इक्वली सानू जज किया जाता है और चंगा इनवायरमेंट दिता जाता है, किसी भी किस्म की हरैसमेंट हुण तक फेस नहीं करनी पई। लेकिन इसका यह मतलब नहीं है कि खवातीन बाकी बिलअमूम जिहड़ियां बाहर कम कर रही ने उन्होंने नहीं होंगी फेस नहीं करना पैंदा ए इशू। और जो लोग ए करते ने उन्होंने मेरा ये मैसेज है कि जिहड़ियां खवातीन बाहर आके काम कर रही ने वो बड़ी हिम्मत का काम कर रही ने, क्योंकि हले भी साड़ी सोसाइटी इतनी ज़्यादा डिवेलप नहीं हुई है खास तौर तो मेंट दी कि वो खवातीन नू इस क्राइटेरिया ते ना जज करन या वो इना वेखन के क्योंकि घरों बाहर निकल रही ने तो इन्हों घर का बर्डन कम कर दिता जाए फॉर इंस्टेंस, तो वह खवातीन की बड़ी हिम्मत होंगी है जो घर भी संभाल रही होंगे ने बाहर भी नौकरी कर रही होंगे योजे खवातीन इनकरेज करना चाहिए। नाले खास तौर से मैं खवातीन जड़ियाँ बाहर कम कर दियाँ ने उन्होंने यह कहना चाहवागी कि अपनी कुलीग्स न सपोर्ट किया करो, एक दूजे का सपोर्ट सिस्टम बनो, बजाय इस कि तुम एक खातून हो गए किसी दूसरे खातून
ਦੇ ਮਸਾਇਲ ਪੈਦਾ ਕਰੋ ਬਲਕਿ ਇੱਕ ਦੂਜੇ ਦੀਆਂ ਪ੍ਰੋਬਲਮਸ ਨੂੰ ਆਪਾਂ ਬੈਟਰ ਅੰਡਰਸਟੈਂਡ ਕਰਨੇ ਆ ਤਾਂ ਇਸ ਲਈ ਆਪਾਂ ਨੂੰ ਚਾਹੀਦਾ ਕਿ ਇੱਕ ਦੂਜੇ ਦੀ ਹੈਲਪ ਕੀਤੀ ਜਾਏ ਥੈਂਕ ਯੂ ਹਿੰਮਤ ਮੁਹੱਬਤ ਅਤੇ ਖੁਸ਼ੀ ਦੀ ਅਲਾਮਤ ਮੈਂ ਹਾਂ ਅੱਜ ਦੀ ਔਰਤ ਮੈਂ ਹਾਂ ਅਮੀਰਾ ਖਾਨ ਔਰ ਮੈਂ ਜਰਨਲਿਸਟ ਹਾਂ ਮੈਂ ਗੁਜ਼ਿਸ਼ਤਾ 22 ਤੋਂ ਪ੍ਰਿੰਟ ਅਤੇ ਇਲੈਕਟ੍ਰੋਨਿਕ ਮੀਡੀਆ ਨਾਲ ਵਾਬਸਤਾ ਹਾਂ 8 ਮਾਰਚ ਯਾਨੀ ਕਿ ਖਵਾਤੀਨ ਦੇ ਆਲਮੀ ਦਿਨ ਦੇ ਹਵਾਲੇ ਨਾਲ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਡਾ ਮਜ਼ਹਬ ਇਸਲਾਮ ਜਿਹੜਾ ਹੈ ਉਹ ਖਵਾਤੀਨ ਨੂੰ ਮਰਦਾਂ ਦੇ ਨਾਲ ਬਰਾਬਰੀ ਦੇ ਹਕੂਕ ਦਿੰਦਾ ਹੈ ਔਰ ਇਹੀ ਸਾਡੇ ਮੁਲਕ ਦੀ ਤਰੱਕੀ ਦਾ ਰਾਜ਼ ਹੈ ਕਿ ਸਾਡੇ ਮੁਲਕ ਵਿੱਚ ਸਭ ਤੋਂ ਪਹਿਲੀ ਜਿਹੜੀ ਖਾਤੂਨ ਵਜ਼ੀਰ ਆਜ਼ਮ ਸੀ ਉਹ ਵੀ ਖਾਤੂਨ ਸੀ ਇਸ ਤੋਂ ਇਲਾਵਾ ਆਰਮੀ 'ਚ ਜਨਰਲ ਮੇਜਰ ਜਨਰਲ ਵੀ ਖਾਤੂਨ ਹੈ ਔਰ ਇਸ ਤੋਂ ਇਲਾਵਾ ਸਾਡੇ ਮੁਲਕ ਦੇ ਜਿੰਨੇ ਵੀ ਸ਼ੋਭਾਜਾਤ ਨੇ ਉੱਥੇ ਖਵਾਤੀਨ ਜਿਹੜੀਆਂ ਨੇ ਮਰਦਾਂ ਦੇ ਨਾਲ ਬਰਾਬਰੀ 'ਤੇ ਕੰਮ ਕਰ ਰਹੀਆਂ ਨੇ ਉਹਦੀ ਵਜ੍ਹਾ ਇਹ ਵੇ ਕਿ ਸਾਡੇ ਮੁਲਕ ਦਾ ਜਿਹੜਾ 52% ਹਿੱਸਾ ਉਹ ਖਵਾਤੀਨ 'ਤੇ ਮੁਸ਼ਤਮਿਲ ਹੈ ਔਰ ਖਵਾਤੀਨ ਦੀ ਜਿਹੜੀ ਸ਼ਮੂਲੀਅਤ ਹੈ ਕਿਸੇ ਵੀ ਤਰੱਕੀ ਯਾਫਤਾ ਮੁਲਕ ਵਿੱਚ ਮੁਆਸ਼ਰੇ ਦੀ ਤਰੱਕੀ ਵਾਸਤੇ ਖਵਾਤੀਨ ਦੀ ਸ਼ਮੂਲੀਅਤ ਬੇਹੱਦ ਜ਼ਰੂਰੀ ਹੈ نحمده ونصلي على رسوله الكريم اما بعد فاعوذ بالله من الشيطان الرجيم بسم الله الرحمن الرحيم ہمت محبت تے خوشی دی علامت میں آج دی عورت میرا نام کوکب شہزاد ہے اور میں معاشرتی ایشوز نو سولو کرن دے وچ خواتین دی مدد کرنی ہاں میں ایک مذہبی سکالر وی ہاں جڑی بچیاں نو تے خواتین نو ایجوکیٹ کر دینے اللہ تعالیٰ دے پیغام نال ਮੈਂ ਦੋ ਕਿਤਾਬਾਂ ਲਿਖੀਆਂ ਨੇ ਇੱਕ ਖਵਾਤੀਨ ਔਰ ਇਸਲਾਮ ਹਕਾਇਕ ਔਰ ਗਲਤ ਫਹਿਮੀਆਂ ਦੇ ਨਾਮ 'ਤੇ ਔਰ ਦੂਸਰਾ ਮੈਂ ਹਦੀਸ ਦੀ ਸਭ ਤੋਂ ਵੱਡੀ ਕਿਤਾਬ ਮਿਸ਼ਕਾਤੁਲ ਮਸਾਬੀ ਦਾ ਉਹ ਆਸਾਨ ਉਰਦੂ 'ਚ ਤਰਜਮਾ ਕੀਤਾ ਹੈ ਜਿਹਦੇ 'ਚ ਪੜ੍ਹਨ 'ਚ ਬਹੁਤ ਆਸਾਨੀ ਰਹੇਗੀ ਔਰ ਉਹਦੇ 'ਚ ਉਹ ਹਦੀਸ ਦਾ ਸਲੈਕਸ਼ਨ ਕੀਤਾ ਹੈ ਜਿਹਦਾ ਮਿਆਰ ਬਿਲਕੁਲ ਸਹੀ ਹੈ ਜਿਹਨੂੰ ਬੁਖਾਰੀ ਔਰ ਮੁਸਲਿਮ ਨੇ ਸਹੀ ਕਰਾਰ ਦਿੱਤਾ ਔਰ ਮੇਰੀ ਇਹ ਕੋਸ਼ਿਸ਼ ਹੈ ਕਿ ਮੈਂ ਮਰਦ ਸਾਥ ਕਰ ਆਪਣੇ ਮੁਆਸ਼ਰੇ ਆਪਣੇ ਮੁਲਕ ਆਪਣੀ ਕੌਮ ਆਪਣੇ ਮਜ਼ਹਬ ਦੇ ਲੋਕਾਂ ਦੀ ਖਿਦਮਤ ਕਰਾਂ ਔਰ ਉਹਨਾਂ ਦੀ ਖਿਦਮਤ ਕਰਦੇ ਕਰਦੇ ਮੇਰਾ ਪਰਵਰਦਿਗਾਰ ਇਸ ਹਾਲਤ 'ਚ ਮੇਰੀ ਜਾਨ ਕਬਜ਼ ਕਰੇ ਕਿ ਉਹ ਮੇਰੇ ਕੋਲੋਂ ਰਾਜ਼ੀ ਰਹੇ ਅਤੇ ਮੈਂ ਉਹਦੇ ਕੋਲੋਂ ਰਾਜ਼ੀ ਰਹਾਂ ਹਿੰਮਤ ਮੁਹੱਬਤ ਅਤੇ ਖੁਸ਼ੀ ਦੀ ਅਲਾਮਤ ਮੈਂ ਅੱਜ ਦੀ ਔਰਤ ਮੈਂ ਡਾਕਟਰ ਸਮਾਨਾ ਜ਼ੀਸ਼ਾਨ ਫਰਾਂਸ ਤੋਂ ਸੀਨੀਅਰ ਰਿਸਰਚਰ ਹਾਂ ਰਾਈਟਰ ਹਾਂ ਸ਼ਾਇਰ ਹਾਂ ਅਤੇ ਨਾਲ ਆਪਣਾ ਕਾਰੋਬਾਰ ਚਲਾ ਰਹੀ ਹਾਂ ਅੱਜ ਦੇ ਦਿਨ ਦੇ ਮੌਕੇ 'ਤੇ ਸਿਰਫ ਇੱਕ ਗੱਲ ਮੈਂ ਕਹਿਣਾ ਚਾਹਾਂਗੀ ਕਿ ਹਰ ਦਿਨ ਔਰਤ ਦਾ ਦਿਨ ਹੈ ਕੋਈ ਦਿਨ ਐਸਾ ਨਹੀਂ ਜਿਹੜਾ ਔਰਤ ਤੋਂ ਬਗੈਰ ਨਾ ਹੋਏ ਮਾਂ ਬਹਿਣ ਬੇਟੀ ਬੀਵੀ ਹਰ ਰਿਸ਼ਤਾ ਰੋਜ਼ਮਰ੍ਹਾ ਦੀ ਜ਼ਿੰਦਗੀ ਨੂੰ ਰਨ ਕਰਨ ਤੋਂ ਸਭ ਤੋਂ ਅੱਗੇ ਅੱਗੇ ਅੱਜ ਦੇ ਮੌਕੇ 'ਤੇ ਸਿਰਫ ਇੱਕ ਪੈਗਾਮ ਦਿਆਂਗੀ ਕਿ ਆਪਣੇ ਘਰ ਦੀਆਂ ਬੱਚੀਆਂ ਨੂੰ ਖਵਾਤੀਨ ਨੂੰ ਭਾਵੇਂ ਉਹ ਜਿਸ ਏਜ ਦੀਆਂ ਵੀ ਹੋਣ ਉਹਨਾਂ ਨੂੰ ਤਾਲੀਮ ਦਿਲਵਾਓ ਕਿਉਂਕਿ ਤਾਲੀਮ ਜੇ ਔਰਤ ਤਾਲੀਮ ਯਾਫਤਾ ਹੋਏਗੀ ਤਾਂ ਉਹ ਖੂਬਸੂਰਤ ਨੇਸ਼ਨ ਦੇਗੀ ਆਪਣੇ ਬੱਚਿਆਂ ਦੀ ਤਰਬੀਅਤ ਅੱਛੀ ਕਰੇਗੀ ਮੁਆਸ਼ਰਾ ਬਹੁਤ ਚੰਗਾ ਹੋਏਗਾ ਇੱਕ ਖੂਬਸੂਰਤ ਅਤੇ ਮਜ਼ਬੂਤ ਮੁਆਸ਼ਰੇ ਲਈ ਔਰਤ ਦਾ ਤਾਲੀਮ ਯਾਫਤਾ ਹੋਣਾ ਬਹੁਤ ਜ਼ਰੂਰੀ ਹੈ ਆਪਣੇ ਘਰ ਦੀ ਬੱਚੀਆਂ ਨੂੰ ਖਵਾਤੀਨ ਨੂੰ ਇੱਜ਼ਤ ਦਿਓ ਹਿੰਮਤ ਮੁਹੱਬਤ ਅਤੇ ਖੁਸ਼ੀ ਦੀ ਅਲਾਮਤ ਮੈਂ ਹਾਂ ਅੱਜ ਦੀ ਔਰਤ ਮੈਂ ਸਮੀਨਾ ਅਸਮਾ ਸ਼ਾਇਰੀ ਮੇਰਾ ਸ਼ੌਕ ਅਤੇ ਕਹਾਣੀਆਂ ਲਿਖਣਾ ਮੇਰਾ ਸ਼ੌਕ ਹੈ ਮੇਰੀਆਂ 3 ਕਿਤਾਬਾਂ ਆ ਚੁੱਕੀਆਂ ਨੇ ਪੰਜਾਬੀ ਵਿੱਚ ਮੈਂ ਲਿਖਦੀ ਹਾਂ ਵੇਲਾ ਸਿਮਰਨ ਦਾ ਕੋਈ ਲਾਟ ਨਮਾਣੀ ਅਤੇ ਆਤੰਕ ਫੇਰਾ ਪਾ ਕੋਈ ਲਾਟ ਨਮਾਣੀ ਨੂੰ ਪੰਜਾਬ ਗੌਰਮੈਂਟ ਵੱਲੋਂ ਪਲਾਕ ਵੱਲੋਂ ਅਵਾਰਡ ਵੀ ਮਿਲ ਚੁੱਕਿਆ ਹੈ ਅਤੇ ਮੇਰਾ ਪ੍ਰੋਫੈਸ਼ਨ ਜਿਹੜਾ ਹੈ ਉਹ ਮੈਂ ਉਸਤਾਦ ਰਹੀ ਹਾਂ ਉਹਦੇ ਨਾਲ ਬਾਅਦ ਫਿਰ ਮੈਂ ਐਜ਼ ਏ ਹੈੱਡ ਮਿਸਟਰਸ 30 ਸਾਲ ਕੰਮ ਕੀਤਾ ਅਤੇ ਮੇਰਾ ਜਿਹੜੀ ਸਟਰਗਲ ਹੈ ਮੇਰੀ ਹਿੰਮਤ ਦੀ ਵਜ੍ਹਾ ਨਾਲ ਮੇਰੇ ਹੌਸਲੇ ਦੀ ਵਜ੍ਹਾ ਨਾਲ ਮੈਂ ਇੰਨੇ ਸਾਲ ਕੰਮ ਕੀਤਾ ਮੁਸ਼ਕਲਾਂ ਵੀ ਆਈਆਂ ਜ਼ਾਹਰ ਹੈ ਜ਼ਿੰਦਗੀ ਵਿੱਚ ਜਦੋਂ ਤੁਸੀਂ ਸਟਰਗਲ ਕਰਦੇ ਹੋ ਤਾਂ ਤੁਹਾਨੂੰ ਕਈ ਹਰਡਲਸ ਆਉਂਦੀਆਂ ਨੇ ਤੁਹਾਨੂੰ ਮੁਸ਼ਕਲਾਂ ਆਉਂਦੀਆਂ ਨੇ ਪਰ ਅਗਰ ਤੁਸੀਂ ਐਜੂਕੇਟਿਡ ਹੋ ਤਾਂ ਤੁਸੀਂ
ਉਹਨਾਂ ਮੁਸ਼ਕਲਾਂ ਨੂੰ ਕਿਵੇਂ ਫੇਸ ਕਰਨਾ ਹੈ, ਉਹਨਾਂ ਵਿੱਚੋਂ ਕਿਵੇਂ ਲੰਘਣਾ ਹੈ, ਉਹਨਾਂ ਔਕੜਾਂ ਨੂੰ ਤੁਸੀਂ ਕਿਵੇਂ ਅਬੂਰ ਕਰਨਾ ਹੈ, ਉਹ ਤੁਹਾਡੀ ਹਿੰਮਤ ਜਿਹੜੀ ਹੈ, ਤੁਹਾਡਾ ਹੌਸਲਾ ਜਿਹੜਾ ਹੈ, ਉਹੀ ਤੁਹਾਨੂੰ ਇੱਕ ਕਾਮਯਾਬ ਪਰਸਨ ਬਣਾਉਂਦਾ ਹੈ, ਇੱਕ ਕਾਮਯਾਬ ਔਰਤ ਬਣਾਉਂਦਾ ਹੈ। ਅਤੇ ਮੈਂ ਵੀ ਜ਼ਿੰਦਗੀ 'ਚ ਬੜੀ ਕੋਸ਼ਿਸ਼ ਦੇ ਨਾਲ, ਮਿਹਨਤ ਦੇ ਨਾਲ ਮੈਂ ਕੰਮ ਕੀਤਾ ਹੈ, ਔਰ ਆਪਣੇ ਸ਼ਾਗਿਰਦਾਂ ਨੂੰ ਸਪੈਸ਼ਲੀ ਲੜਕੀਆਂ ਨੂੰ ਮੈਂ ਇਹੋ ਹੀ ਕਹਿੰਦੀ ਰਹੀ ਹਾਂ ਕਿ ਅਗਰ ਤੁਸੀਂ ਕੁਝ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਐਜੂਕੇਸ਼ਨ ਹਾਸਿਲ ਕਰਨੀ ਹੈ ਹਿੰਮਤ ਦੇ ਨਾਲ, ਹੌਸਲੇ ਦੇ ਨਾਲ, ਫਿਰ ਔਰ ਜ਼ਿੰਦਗੀ ਦੇ ਵਿੱਚ ਕੋਈ ਵੀ ਤੁਹਾਡੀ ਜਿਹੜੀ ਮੁਸ਼ਕਿਲ ਆਏਗੀ ਉਹ ਤੁਹਾਡੇ ਲਈ ਹਰਡਲ ਨਹੀਂ ਬਣੇਗੀ। ਤੁਸੀਂ ਕਾਮਯਾਬ ਤਦ ਹੀ ਹੋਏਗੋ ਅਗਰ ਤੁਸੀਂ ਆਪਣੀ ਹਿੰਮਤ ਨੂੰ, ਆਪਣੇ ਹੌਸਲੇ ਨੂੰ ਜਵਾਨ ਰੱਖਦੇ ਹੋ, ਅਤੇ ਜ਼ਿੰਦਗੀ ਜਿਹੜੀ ਹੈ ਉਹ ਤੁਹਾਡੀ ਭਰਪੂਰ ਖੁਸ਼ੀ ਦੇ ਨਾਲ ਗੁਜ਼ਰੇਗੀ। ਅੱਜ ਦੀ ਔਰਤ ਜਿਹੜੀ ਹੈ, ਅੱਜ ਦੀ ਔਰਤ ਹਰ ਮੈਦਾਨ ਵਿੱਚ ਅੱਗੇ ਵੱਧ ਰਹੀ ਹੈ। ਮੈਂ ਨਹੀਂ ਸਮਝਦੀ ਕਿ ਔਰਤ ਅਗਰ ਉਹਦੇ 'ਚ ਹਿੰਮਤ ਹੌਸਲਾ ਹੈ ਤਾਂ ਉਹਨੂੰ ਕੋਈ ਮਰਦ ਜਾਂ ਸੋਸਾਇਟੀ ਸਮਾਜ ਜਿਹੜਾ ਹੈ ਉਹਦੇ ਲਈ ਕੋਈ ਮੁਸ਼ਕਲ ਪੈਦਾ ਕਰ ਸਕਦਾ ਹੈ। ਮੁਸ਼ਕਲ ਪੈਦਾ ਅਗਰ ਕਰੇਗਾ ਵੀ ਤਾਂ ਉਹ ਕਾਮਯਾਬ ਹੋਏਗੀ ਆਪਣੀ ਹਿੰਮਤ ਹੌਸਲੇ ਦੀ ਵਜ੍ਹਾ ਨਾਲ। ਹਰ ਫੀਲਡ ਦੇ ਵਿੱਚ, ਹਰ ਮੈਦਾਨ 'ਚ ਔਰਤ ਕੰਮ ਕਰ ਰਹੀ ਹੈ, ਔਰ ਉਹ ਆਪਣਾ ਹੱਕ ਲੈਣਾ ਵੀ ਜਾਣਦੀ ਹੈ। ਹਰ ਇੱਕ ਐਜੂਕੇਟਿਡ ਜਿਹੜੀ ਔਰਤ ਹੈ, ਇੱਕ ਐਜੂਕੇਸ਼ਨ ਜਿਹਨੇ ਲਈ ਹੋਈ ਹੈ ਉਹ, ਔਰ ਜਿਹਦੇ 'ਚ ਹਿੰਮਤ ਹੈ, ਨਾਲ ਨਾਲ ਹਿੰਮਤ ਹੌਸਲਾ ਹੈ, ਅਤੇ ਉਹਦੇ ਲਈ ਕੋਈ ਵੀ ਚੀਜ਼ ਜਿਹੜੀ ਹੈ, ਕੋਈ ਮੁਸ਼ਕਿਲ ਜਿਹੜੀ ਹੈ, ਉਹਦੀ ਰੁਕਾਵਟ ਨਹੀਂ ਬਣ ਸਕਦੀ। ਮੈਂ ਸਮਝਦੀ ਹਾਂ।